बिस्मिल्लाहिर्रहमानिर्रहीम। उम्मीद करता हूँ आप सब खैरियत से होंगे। मैं भी अल्लाह का शुक्र है खैरियत से हूँ। मेरी तरफ़ से सबको अस्सलामुअलैकुम। शुरू करते हैं आज का व्लॉग। इससे पहले कि मैं व्लॉग शुरू करूँ, अगर आपने मेरा चैनल सब्सक्राइब नहीं किया तो मेरे चैनल को सब्सक्राइब और साथ घंटी वाले निशान को भी प्रेस कर देना। आज मैं एक भट्टा मज़दूर के पास आया हूँ। अस्सलामुअलैकुम जी। जनाब है जेड़े तुसी लगे हो काम, यह तुसी दिहाड़ ता लगे हो या के इट्टां दा हिसाब है? जितनी इट्टां पानियां उतने तुहानू पैसे मिल सन? ये 900 रुपया सानू उधार देंदे। सही हो, उधार इट्टां पानी है 900 रुपया जी। ओदे च मतलब मिट्टी पहला तुसी तैयार करके सारा पेड़ा बना के ते इट फिर बनानी जी। इहां ते मुश्किलात है तुहानू पढ़न पढ़ाण बच्चों दा मुस्तकबिल जी जी, डॉक्टरी वगैरह। सही हो गया छोड़ भी ना सकते अपनी मर्जी। सही हो गया, सीजन के बाद जिस जिस रहना उसने एडवांस ला लेना। ठीक हो गया, इतनी इतनी लोड है। ठीक हो गया, जिसने नहीं रहना उन्हें इन्ना दे देने ना। ठीक हो गया, पर्ची इन्ना देनी है भाई। आ तुम्हारा भाई पैसा बनदा। ठीक हो गया, वो तुसा दे पट्ठे ते टूट जान, अगले दे पट्ठे ते टूट जान। ठीक हो गया, उन्ना जनाब उठू पेश की जा देनी है। एदा सीजन केड़ा केड़ा हुंदा है? सीजन समझो भी हुन एंड है ना, ये हुन पोवा चढ़न वाला जी जी, ते पो दी 15 नु बंद हो जाएगा। साल जे कितने महीने ਤੁਹਾਡਾ ਕੰਮ ਹੁੰਦਾ ਹੈ? ਸਮਝੋ ਸਾਵਣ ਭਾਦਰੇ ਛੁੱਟੀ ਹੁੰਦੀ ਹੈ। ਅੱਛਾ, ਉਹ ਤਾਂ ਮਾਂ ਛੁੱਟੀ ਹੁੰਦੀ ਹੈ। ਸਹੀ ਹੈ, ਬਾਕੀ ਜਨਾਬ ਨੇ 8 ਮਹੀਨੇ ਕੰਮ ਹੁੰਦਾ, 4 ਮਹੀਨੇ ਛੁੱਟੀ ਹੈ ਜੀ। ਜਿਹੜੀ ਰਿਹਾਇਸ਼ ਹੈ ਉਹ ਜਿਤਨਾ ਜੀ ਤੁਸੀਂ ਇੱਥੇ ਕੰਮ ਕਰਦੇ ਹੋ ਪੇ ਉਹ ਫ੍ਰੀ ਹੈ? ਫ੍ਰੀ ਹੈ। ਜੈਸੇ ਤੁਸੀਂ ਅਗਰ ਕੰਮ ਛੋੜਦੇ ਹੋ ਤਾਂ ਤੁਸੀਂ ਖਾਲੀ ਕਰਨਾ ਪੈ ਜਾਣਾ ਫੋਰ। ਹਾਂ, ਇਹਨਾਂ ਕੋਲ ਕੰਮ ਕਰਨਾ ਹੈ ਤਾਂ ਇਹਨਾਂ ਕੋਲ ਰਹਿਣਾ ਤੁਸੀਂ, ਤੁਹਾਡਾ ਮਤਲਬ ਸਾਡਾ ਰਹਿਣ ਬੈਨ ਉਹਨਾਂ ਨਾਲ ਚੱਲਦਾ ਰਹੇ। ਠੀਕ ਹੋ ਗਿਆ, ਜਿਲਾ ਛੋੜ ਦੇਣਾ ਫਿਰ ਉਹਨਾਂ ਆਖਣਾ ਜੀ ਠੀਕ ਹੈ ਤੁਸੀਂ ਜੇ ਨਹੀਂ ਰਹਿਣਾ ਸਾਡੇ ਪੈਸੇ ਲਿਆ ਦੇ। ਠੀਕ, ਅੱਲਾ ਦੇ ਵਾਲੇ ਫਿਰ ਅਸੀਂ ਭਾਵੇਂ ਉਹਨਾਂ ਨੇ ਆਖਿਆ ਪੇ ਘਰ ਭਾਵੇਂ ਘਰ ਵਾਲੇ ਮਤਲਬ ਵੀ ਕਿੰਨਾ ਦਾ ਕੁਆਟਰ ਆ ਸਾਡੇ ਦਾ। ਠੀਕ ਹੋ, ਵੈਸੇ ਦਿਨ 'ਚ ਕਿਤਨੀਆਂ ਪਾ ਸਕਦੇ ਹੋ? ਇੱਕ ਸਹੀ ਹੈ ਜਿਕਣ ਹੁਣ ਮੌਸਮ ਠੀਕ ਹੈ ਧੁੱਪ ਛੁੱਪ ਹੋਵੇ। ਸਵੇਰ ਕਿਤਨੇ ਵਜੇ ਸ਼ੁਰੂ ਕਰਦੇ ਹੋ ਤੁਸੀਂ? ਅਸੀਂ 8 ਵਜੇ ਨਾਲ ਸ਼ੁਰੂ ਕਰਨੇ ਆ ਜੀ। ਅੱਛਾ, ਤੇ ਸਮਝੋ ਵੀ ਡਿੱਗਰ ਤੋੜੀ ਜਿਤਨੀਆਂ ਪੈ ਜਾਣ 1200 1400 1500। ਅੱਛਾ, ਇੱਥੇ ਤੱਕ ਪੈ ਲਗਾਤਾਰ ਮਤਲਬ ਤੁਸੀਂ ਕੰਮ ਕਰੋ ਤਾਂ 1200-1300 ਇੱਟ ਪਾ ਛੋੜਦੇ ਹੋ ਦਿਨ 'ਚ ਜੀ? ਸਹੀ ਸਹੀ, ਹੁਣ ਸਰਦੀ ਦੇ ਮੌਸਮ ਜੀ ਜੀ, ਹੁਣ ਜੇ ਗਰਮੀ ਹੋਵੇ ਨਾ ਜੀ ਤਾਂ ਫਿਰ ਇਹ ਸਰਗੀ ਉੱਠੀ ਦੇ। ਅੱਛਾ, ਫਿਰ 1500-1600 ਮਤਲਬ ਜੋੜੀ ਜਿਹੜੀ ਹੈ ਉਹ ਪਾ ਲੈਂਦੀ। ਤੇ ਤੁਸੀਂ ਜਿਹੜੀ ਇੱਟ ਬਣਾਉਣੀ ਇੱਥੇ ਬਣਾ ਕੇ ਤੁਸੀਂ ਛੋੜ ਦੇਣੀ ਹੈ? ਇੱਥੋਂ ਨਾ ਖੁਦ ਲੈ ਕੇ ਜਾਣਾ ਜਾਂ ਹੁਣ ਅਸੀਂ ਇੱਥੇ ਕਰ ਦੇਣੀ ਹੈ ਜੀ ਜੀ? ਇਹਨਾਂ ਨੇ ਫਿਰ ਇਹਨੂੰ ਉੱਚਾ ਕਰਾਣ ਇੱਥੋਂ ਚੁੱਕ ਕੇ ਲੈ ਜਾਣ, ਇਹ ਰੇੜੇ ਲੱਗੇ ਨੇ ਰੇੜੇ ਲੱਗ ਜਾਂਦੇ। ਤੁਸੀਂ ਇਸ ਤਰ੍ਹਾਂ ਬਣਾ ਦੇਣੀ ਹੈ ਬਸ ਇਤਨੇ ਜੀ? ਹੋ ਗਿਆ, ਲੇਕਿਨ ਮੇਨ ਮੁਸ਼ਕਲ ਆ ਤੁਹਾਨੂੰ ਪੜ੍ਹਾਈ, ਬੱਚਿਆਂ ਦੀ ਪੜ੍ਹਾਈ ਦਾ, ਮੈਡੀਕਲ ਦਾ। ਫਿਰ ਕੰਮ ਜਿਲੇ ਨਹੀਂ ਹੁੰਦਾ ਉਸ ਲੈ ਫਿਰ ਆਮਦਨ ਦਾ ਜ਼ਰੀਆ ਨਹੀਂ ਹੁੰਦਾ। ਮੁਸ਼ਕਿਲ ਕੰਮ ਨਹੀਂ ਹੋਈ ਮਤਲਬ ਹੈ, ਪ੍ਰੋਪਰ ਹੀ ਨਹੀਂ ਹੈ ਨਾ ਹੀ ਕੋਈ ਇਹਦੇ 'ਚ ਮਤਲਬ ਕੋਈ ਸਾਡੀ ਪੈਨਸ਼ਨ ਹੈ ਨਾ ਕੋਈ ਸਾਨੂੰ ਮਤਲਬ ਬਾਹਰ ਗਿਆ ਕੋਈ ਕੋਈ ਤਾਵਣ ਨਹੀਂ ਹੈ ਜਿਹੜਾ ਦੇਣਾ ਕਰਦਾ ਹੀ ਹੈ ਕਰਜ਼ਾ ਹੀ ਹੈ। ਠੀਕ ਹੋ ਗਿਆ, ਠੀਕ ਹੈ। ਮਤਲਬ ਇੱਕ ਹੁੰਦਾ ਨਾ ਮੈਂ ਹੁਣ ਇਹਨਾਂ ਦਾ ਕੰਮ ਤਾਂ ਕਰਨਾ, ਮੇਰੇ ਕੋਲ ਬਖਸ਼ਿਸ਼ ਹੋ ਜਾਏਗੀ ਜਾਂ ਕੋਈ ਮੇਰੇ ਤੋਂ ਮਦਦ ਹੋ ਜਾਏਗੀ, ਉਹ ਗੱਲ ਨਹੀਂ, ਜਿਹੜਾ ਦੇਣਾ ਨੇ ਉਹ ਕਰਜ਼ੀ ਰਹਿਣਾ। ਠੀਕ ਹੋ ਗਿਆ, ਮੇਰੇ ਮਤਲਬ ਪਿਛਲਿਆਂ ਨੂੰ ਠੀਕ ਹੋ ਗਿਆ, 10,000 ਦੇਣ 20,000 ਦੇਣ ਉਹ ਕਰਜ਼ੀ ਹੋਣਾ। ਠੀਕ ਹੋ ਗਿਆ, ਠੀਕ ਹੈ, ਠੀਕ, ਬਖਸ਼ਿਸ਼ ਬਖਸ਼ਿਸ਼ ਨਹੀਂ ਹੈ। ਅੱਛਾ ਅੱਛਾ ਅੱਛਾ, ਸਹੀ ਹੋ ਗਿਆ। ਚਲੋ ਜੀ, ਅਸਾਂ ਦੀਆਂ ਦੁਆਵਾਂ ਹਨ ਜੀ, ਅੱਲਾਹ ਤੁਹਾਡੇ ਮੁਸ਼ਕਲਾਂ ਦੂਰ ਕਰੇ ਜੀ, ਅਤੇ ਅੱਲਾਹ ਸਭ ਦੀਆਂ ਮੁਸ਼ਕਲਾਂ ਦੂਰ ਕਰੇ ਅਤੇ ਸਭ ਦਾ ਰੁਜ਼ਗਾਰ ਵਾਸਤੇ ਬਿਹਤਰੀ ਹੋਵੇ।
इंशाल्लाह अल्लाह सारे मुश्किलात दूर करे जी, ऐसा दिया ये दुआ। ये थी आज की वीडियो, अगर आपको मेरी वीडियो पसंद आई हो तो मेरी वीडियो को लाइक करना। मेरी दुआ है अल्लाह ताला आप सब की इज़्ज़त जान और माल में बरकत अता फरमाए, और आप भी अपनी दुआ में मुझे याद रखा करें। मेरी तरफ़ से सबको अल्लाह हाफिज़।